ए आकाशवाणी जलंधर ए खबरां दे नाल मैं सरबजीत कौर पहला खास खबरां। प्रधानमंत्री नरेंद्र मोदी ने गुजरात विच पंज एम्स का उद्घाटन किया ते वख-वख प्रोजेक्टा दा नींह पत्थर रखिया है। इस मौके उन्होंने संगरूर विखे पीजीआई एमईआर दे 300 बिस्तरियां वाले सैटेलाइट सेंटर ते एम्स बठिंडा नूं वर्चुअल माध्यम राही राष्ट्र नूं समर्पित किया। उन्होंने फिरोजपुर विखे 100 बिस्तरियां वाले सैटेलाइट सेंटर दा नींह पत्थर भी रखिया। आपने मन की बात प्रोग्राम विच प्रधानमंत्री ने नारी शक्ति की शलाघा की है। उन्होंने जंगली जीवां दी संभाल लई तकनीकी एकीकरण ते चानना पाया है। देश दे सब तो लंबे केबल स्टेट पुल सुदर्शन सेतु का गुजरात विच प्रधानमंत्री नरेंद्र मोदी वल्लों उद्घाटन किया गया। क्रिकेट विच भारत ने रांची विच इंग्लैंड विरुद्ध अपनी दूजी पारी विच तीजे दिन की खेड खत्म होने तक बिना किसी नुकसान के 40 दौड़ा बना लिया सन। प्रधानमंत्री नरेंद्र मोदी ने कहा है कि देश विच लोकां नूं किफायती सेहत सेवावां प्रदान करना उन्हां दी सरकार दी प्रमुख तरजीह है। राजकोट विच 48,000 करोड़ रुपए तो वध दे 5 नवें एम्स अते वख-वख विकास प्रोजेक्टां दी शुरुआत मौके बोलदिआं प्रधानमंत्री ने कहा कि उन्हां दी सरकार देश विच सेहत संभाल बुनियादी ढांचे नूं बेहतर बनाउण लई अणथक काम कर रही है। आज देश के अनेकों शहरों में विकास कार्यों का लोकार्पण का और शिलान्यास होना एक नई परंपरा को आगे बढ़ा रहा है। आज यहाँ राजकोट से एम्स राजकोट, एम्स रायबरेली, एम्स मंगलगिरी, एम्स बठिंडा और एम्स कल्याणी का लोकार्पण हुआ है। प्रधानमंत्री ने कहा कि बीमारियां की रोकथाम और बीमारियों नाल लड़न की समर्था बढ़ाना भी उन्होंने सरकार दी तरजीहां ने। उन्होंने कहा कि पिछले 10 साल दौरान सरकार ने देश विच नवे एम्स मंजूरी दी है। उन्होंने भी कहा कि पिछले 10 साल दौरान एमबीबीएस और पीजी दी सीटां विच भी काफी वाधा होया है। प्रधानमंत्री ने कहा कि अज उद्घाटन किए जा रहे विशाल सेहत प्रोजेक्ट विकसित भारत की भविखी सेहत प्रणाली दर्शाते हैं। श्री मोदी ने भी कहा कि सरकार नव्याणयोग ऊर्जा की वरतों से सोलर ते विंड पार्कों की स्थापना भी उत्साहित कर रही है। उन्होंने कहा कि प्रधानमंत्री सूर्य घर योजना राही सरकार मध्यवर्गीय परिवारों के बिजली बिलों जीरो करने की कोशिश कर रही है। बेट द्वारका विखे अपने डूंगे समुद्री तजर्बे बारे गल करते हुए प्रधानमंत्री ने कहा कि विकसित भारत के उन्होंने दृष्टिकोण को अज आध्यात्मिक शक्ति मिली है। समागम दौरान प्रधानमंत्री ने 23 राज्यों और केंद्र प्रबंधित प्रदेशों में 11,500 करोड़ रुपए तो वे 200 तो वध सेहत संभाल बुनियादी ढांचा प्रोजेक्टों का नींह पत्थर रखा ते देश नूं समर्पित किए। इन्हां विच संगरूर विखे पीजीआई एम्स एमआईआर ते 300 बिस्तरियां ते सैटेलाइट सेंटर ते एम्स बठिंडा नूं वर्चुअल माध्यम राही राष्ट्र नूं समर्पित करना शामिल है। इस मौके प्रधानमंत्री ने फिरोजपुर विखे 100 बिस्तरियां वाले सैटेलाइट सेंटर का नींह पत्थर भी रखा। प्रधानमंत्री नरेंद्र मोदी ने आज अरब सागर ते देश का सब तो लंबा केबल स्टेट पुल सुदर्शन सेतु राष्ट्र नूं समर्पित किया है जो कि गुजरात के द्वारका जिले के बेट द्वारका टापू नूं मुख भूमि ओखा नाल जोड़ता है। 2.32 किलोमीटर लंबा सिग्नेचर ब्रिज 979 करोड़ रुपए की लागत नाल बनाया गया है। श्री मोदी ने अपने दिन की शुरूआत बेट द्वारका स्थित भगवान श्री कृष्ण मंदिर विच पूजा करके की थी। प्रधानमंत्री नरेंद्र मोदी ने पहली बार वोटरां नूं अपील कीती है कि ओ आउंदियां लोकसभा चोणां विच रिकॉर्ड गिनती विच अपने वोट दा इस्तेमाल करन। अज सवेरे आकाशवाणी ते मन की बात प्रोग्राम विच राष्ट्र नूं संबोधन करदे होए श्री मोदी ने कहा कि जिन्ने ज्यादा नौजवान चोण प्रक्रिया च हिस्सा लैणगे इस दे नतीजे देश लई ज्यादा फायदेमंद होणगे। प्रधानमंत्री ने खेडां फिल्म सनत साहित अते सोशल मीडिया दे खेत्रां समेत देश भर दे प्रभावशाली लोकां नूं भी इस मुहिम विच सरगर्मी नाल हिस्सा लैण अते पहली वार दे वोटरां नूं प्रेरित करन लई कहा। श्री मोदी ने मार्च दे महीने विच आदर्श चोण जाबता लागू होण दी संभावना बारे गल कीती। उन्हां कहा कि हुण तक दे 110 एपीसोडां विच देश दी समूहक शक्ति दा ही जिक्र कीता गया ते इस नूं मन की बात की वड्डी सफलता दस्या। उन्हां दस्या कि लोकसभा चोणां दे मद्देनजर राजनीतिक मर्यादा की पालना करदे अगले 3 महीने तक मन की बात का प्रसारण नहीं किया जाएगा। प्रधानमंत्री मोदी ने कहा कि अगली बार 111वें एपीसोड विच मन की बात विच लोकां नाल गलबात करनगे। हालांकि उन्होंने कहा कि भावें मन की बात 3 महीनों तक नहीं होगा पर लोकां नूं सोशल मीडिया से मन की बात हैशटैग नाल समाज अते देश दीआं प्राप्तियां बारे पोस्ट करते रहना चाहिए।
ਉਹਨਾਂ ਸਰੋਤਿਆਂ ਨੂੰ ਮਨ ਕੀ ਬਾਤ ਦੇ ਪਹਿਲੇ ਐਪੀਸੋਡਾਂ ਦੇ ਛੋਟੇ ਵੀਡੀਓਜ਼ ਨੂੰ ਯੂਟਿਊਬ ਸ਼ਾਰਟਸ ਦੇ ਰੂਪ ਵਿਚ ਸਾਂਝਾ ਕਰਨ ਦੀ ਵੀ ਅਪੀਲ ਕੀਤੀ। ਅਗਲੇ ਮਹੀਨੇ ਦੀ 8 ਤਰੀਕ ਨੂੰ ਮਨਾਏ ਜਾਣ ਵਾਲੇ ਅੰਤਰਰਾਸ਼ਟਰੀ ਔਰਤ ਦਿਵਸ ਬਾਰੇ ਬੋਲਦਿਆਂ ਪ੍ਰਧਾਨ ਮੰਤਰੀ ਮੋਦੀ ਨੇ ਜ਼ੋਰ ਦੇ ਕੇ ਕਿਹਾ ਕਿ ਭਾਰਤ ਦੀ ਔਰਤ ਸ਼ਕਤੀ ਤਰੱਕੀ ਦੀਆਂ ਨਵੀਆਂ ਉਚਾਈਆਂ ਨੂੰ ਛੋਹ ਰਹੀ ਏ। ਪ੍ਰਧਾਨ ਮੰਤਰੀ ਨੇ ਇਸ ਗੱਲ ਵੱਲ ਧਿਆਨ ਦਵਾਇਆ ਕਿ ਇਕ ਹੋਰ ਖੇਤਰ ਜਿੱਥੇ ਔਰਤਾਂ ਨੇ ਆਪਣੀ ਅਗਵਾਈ ਕਰਨ ਦੀ ਯੋਗਤਾ ਦਾ ਵਿਖਾਲਾ ਕੀਤਾ ਏ, ਉਹ ਕੁਦਰਤੀ ਖੇਤੀ ਅਤੇ ਪਾਣੀ ਦੀ ਸੰਭਾਲ ਤੇ ਸਵੱਛਤਾ ਨੇ। ਸ੍ਰੀ ਮੋਦੀ ਨੇ ਮਨ ਕੀ ਬਾਤ ਦੇ ਇਸ ਐਪੀਸੋਡ ਵਿਚ ਜੰਗਲੀ ਜੀਵ ਸੁਰੱਖਿਆ ਦੇ ਵਿਸ਼ੇ ਨੂੰ ਵੀ ਛੋਹਿਆ। ਵਿਸ਼ਵ ਜੰਗਲੀ ਜੀਵ ਦਿਵਸ 3 ਮਾਰਚ ਨੂੰ ਮਨਾਇਆ ਜਾਏਗਾ। ਉਨਾਂ ਕਿਹਾ ਕਿ ਦੇਸ਼ ਦੇ ਵੱਖ ਵੱਖ ਹਿੱਸਿਆਂ ਵਿਚ ਜੰਗਲੀ ਜੀਵਾਂ ਦੀ ਸੰਭਾਲ ਲਈ ਤਕਨਾਲੋਜੀ ਦੀ ਵਿਆਪਕ ਵਰਤੋਂ ਕੀਤੀ ਜਾ ਰਹੀ ਏ। ਪ੍ਰਧਾਨ ਮੰਤਰੀ ਨੇ ਕਿਹਾ ਕਿ ਸਰਕਾਰ ਦੇ ਯਤਨਾਂ ਨਾਲ ਪਿਛਲੇ ਕੁਝ ਸਾਲਾਂ ਵਿਚ ਬਾਘਾਂ ਦੀ ਗਿਣਤੀ ਵਿਚ ਵਾਧਾ ਹੋਇਆ ਏ। ਪ੍ਰਧਾਨ ਮੰਤਰੀ ਨੇ ਕਿਹਾ ਕਿ ਦੇਸ਼ ਵਿਚ ਅਣਗਿਣਤ ਲੋਕ ਨਿਸਵਾਰਥ ਹੋ ਕੇ ਦੂਜਿਆਂ ਦੀ ਸੇਵਾ ਕਰਨ ਲਈ ਆਪਣਾ ਜੀਵਨ ਸਮਰਪਿਤ ਕਰਦੇ ਨੇ। ਉਨ੍ਹਾਂ ਬਿਹਾਰ ਦੇ ਭੋਜਪੁਰ ਦੇ ਭੀਮ ਸਿੰਘ ਭਵੇਸ਼ ਦਾ ਉਦਾਹਰਣ ਦਿੱਤਾ, ਜੋ ਫਾਇਦਿਆਂ ਤੋਂ ਵਾਂਝੇ ਮੁਸਾਹਰ ਭਾਈਚਾਰੇ ਦੇ ਬੱਚਿਆਂ ਲਈ ਸਿੱਖਿਆ ਸਹੂਲਤਾਂ ਨੂੰ ਬਿਹਤਰ ਬਣਾਉਣ ਲਈ ਕੰਮ ਕਰ ਰਹੇ ਨੇ। ਸ੍ਰੀ ਮੋਦੀ ਨੇ ਭਾਰਤ ਦੀ ਭਿੰਨਤਾ ਬਾਰੇ ਗੱਲ ਕੀਤੀ ਅਤੇ ਮਾਤ ਭਾਸ਼ਾ ਦੀ ਵਰਤੋਂ ਤੇ ਜ਼ੋਰ ਦਿੱਤਾ। ਉਨ੍ਹਾਂ ਕਿਹਾ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਗੀਤਾਂ ਤੇ ਨਾਚਾਂ ਰਾਹੀਂ ਆਪਣੇ ਸਭਿਆਚਾਰ ਤੇ ਭਾਸ਼ਾ ਨੂੰ ਬਚਾਉਣ ਵਿਚ ਲੱਗੇ ਹੋਏ ਨੇ। ਸ੍ਰੀ ਮੋਦੀ ਨੇ ਐਲਾਨ ਕੀਤਾ ਕਿ ਕੰਟੈਂਟ ਕ੍ਰੀਏਟਰਸ ਦੀ ਪ੍ਰਤਿਭਾ ਨੂੰ ਸਨਮਾਨਿਤ ਕਰਨ ਲਈ ਦੇਸ਼ ਵਿਚ ਨੈਸ਼ਨਲ ਕ੍ਰੀਏਟਰਸ ਅਵਾਰਡ ਸ਼ੁਰੂ ਕੀਤਾ ਗਿਆ ਏ। ਇਹ ਖਬਰਾਂ ਤੁਸੀਂ ਆਕਾਸ਼ਵਾਣੀ ਜਲੰਧਰ ਤੋਂ ਸੁਣ ਰਹੇ ਹੋ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਲਕੇ ਨਵੀਂ ਦਿੱਲੀ ਦੇ ਭਾਰਤ ਮੰਡਪਮ ਵਿਖੇ ਭਾਰਤ ਟੈਕਸ 2024 ਦਾ ਉਦਘਾਟਨ ਕਰਨਗੇ। 4 ਦਿਨਾਂ ਟੈਕਸਟਾਈਲ ਸਮਾਰੋਹ ਨੂੰ ਭਾਰਤ ਵਿਚ ਕਰਾਏ ਜਾਣ ਵਾਲੇ ਸਭ ਤੋਂ ਵੱਡੇ ਆਲਮੀ ਟੈਕਸਟਾਈਲ ਸਮਾਰੋਹਾਂ ਵਿਚੋਂ ਇਕ ਮੰਨਿਆ ਜਾਂਦਾ ਏ, ਜਿਸ ਵਿਚ 100 ਤੋਂ ਵੱਧ ਦੇਸ਼ਾਂ ਨੇ ਹਿੱਸਾ ਲਿਆ ਏ। ਭਾਰਤ ਟੈਕਸ 2024 ਵਿਚ 100 ਤੋਂ ਵੱਧ ਆਲਮੀ ਪੈਨਲਿਸਟ ਦੇ ਨਾਲ 65 ਤੋਂ ਵੱਧ ਸੈਸ਼ਨ ਹੋਣਗੇ। ਬਸਪਾ ਦੇ ਪਾਰਲੀਮੈਂਟ ਮੈਂਬਰ ਰਿਤੇਸ਼ ਪਾਂਡੇ ਅੱਜ ਦਿੱਲੀ ਵਿਚ ਉੱਤਰ ਪ੍ਰਦੇਸ਼ ਦੇ ਉਪ ਮੁੱਖ ਮੰਤਰੀ ਬ੍ਰਜੇਸ਼ ਪਾਠਕ ਅਤੇ ਹੋਰ ਭਾਜਪਾ ਨੇਤਾਵਾਂ ਦੀ ਮੌਜੂਦਗੀ ਵਿਚ ਭਾਜਪਾ ਵਿਚ ਸ਼ਾਮਲ ਹੋ ਗਏ ਨੇ। ਰਿਤੇਸ਼ ਪਾਂਡੇ ਨੇ ਅੱਜ ਪਹਿਲਾਂ ਬਸਪਾ ਤੋਂ ਅਸਤੀਫਾ ਦੇ ਦਿੱਤਾ ਏ। ਉਹ ਉੱਤਰ ਪ੍ਰਦੇਸ਼ ਦੇ ਅੰਬੇਡਕਰ ਨਗਰ ਤੋਂ ਲੋਕ ਸਭਾ ਮੈਂਬਰ ਨੇ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਜ਼ੋਰ ਦੇ ਕੇ ਕਿਹੈ ਕਿ ਭਾਰਤ ਆਸਟ੍ਰੇਲੀਆ ਜਾਪਾਨ ਅਤੇ ਅਮਰੀਕਾ ਦੇ ਕੁਆਡ ਸਮੂਹ 4 ਵੱਡੇ ਜੀਵੰਤ ਲੋਕ ਰਾਜਾਂ ਲਈ ਇਕ ਅਹਿਮ ਅਤੇ ਉਸਾਰੂ ਮੰਚ ਬਣ ਗਿਆ ਹੈ, ਜੋ ਕਿ ਇਕ ਖੁੱਲੇ ਅਤੇ ਸਮਾਵੇਸ਼ੀ ਭਾਰਤ ਪ੍ਰਸ਼ਾਂਤ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ। ਨਵੀਂ ਦਿੱਲੀ ਵਿਚ ਇਕ ਕੁਆਡ ਥਿੰਕ ਟੈਂਕ ਫੋਰਮ ਵਿਚ ਬੋਲਦਿਆਂ ਸ੍ਰੀ ਜੈਸ਼ੰਕਰ ਨੇ ਕਿਹਾ ਕਿ 4 ਦੇਸ਼ਾਂ ਦਾ ਇਹ ਸਮੂਹ ਆਲਮੀ ਭਲਾਈ ਅਤੇ ਆਲਮੀ ਸਾਂਝੇ ਹਿੱਤਾਂ ਲਈ ਏ। ਰੱਖਿਆ ਸੁਰੱਖਿਆ ਕੋਰ DSC ਅੱਜ ਆਪਣਾ 77ਵਾਂ ਸਥਾਪਨਾ ਦਿਵਸ ਮਨਾ ਰਿਹਾ ਏ। ਅੱਜ ਦੇ ਦਿਨ 1947 ਵਿਚ ਕੋਰ ਦੀ ਸਥਾਪਨਾ ਰੱਖਿਆ ਵਿਭਾਗ ਕਾਂਸਟੇਬਲਰੀ ਵਜੋਂ ਕੀਤੀ ਗਈ ਸੀ। DSC ਦੇ ਜਵਾਨ 1947 ਤੋਂ ਦੇਸ਼ ਭਰ ਵਿਚ ਵੱਖ ਵੱਖ ਸੰਵੇਦਨਸ਼ੀਲ ਰੱਖਿਆ ਅਤੇ ਸਿਵਲ ਅਦਾਰਿਆਂ ਨੂੰ ਸੁਰੱਖਿਆ ਪ੍ਰਦਾਨ ਕਰ ਰਹੇ ਨੇ। ਥਲ ਸੈਨਾ ਮੁਖੀ ਜਨਰਲ ਮਨੋਜ ਪਾਂਡੇ ਨੇ ਰੱਖਿਆ ਸੁਰੱਖਿਆ ਕੋਰ ਦੇ ਸਾਰੇ ਰੈਂਕਾਂ, ਸਾਬਕਾ ਸੈਨਿਕਾਂ ਅਤੇ ਪਰਿਵਾਰਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਇਸ ਮੌਕੇ ਆਕਾਸ਼ਵਾਣੀ ਖਬਰਾਂ ਨੂੰ ਇਕ ਵਿਸ਼ੇਸ਼ ਇੰਟਰਵਿਊ ਵਿਚ ਲੈਫਟੀਨੈਂਟ ਜਨਰਲ ਰਾਕੇਸ਼ ਕਪੂਰ, ਥਲ ਸੈਨਾ ਦੇ ਉਪ ਮੁਖੀ ਅਤੇ DSC ਦੇ ਕਰਨਲ ਕਮਾਂਡੈਂਟ ਨੇ ਕਿਹਾ ਕਿ ਕੋਰ ਕਿਸੇ ਵੀ ਉਭਰ ਰਹੇ ਖਤਰੇ ਨਾਲ ਨਜਿੱਠਣ ਲਈ ਨਵੀਨਤਮ ਤਕਨਾਲੋਜੀ ਨੂੰ ਅਪਣਾ ਰਿਹਾ ਹੈ। ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ BSF ਵੱਲੋਂ ਸੀਮਾ ਪ੍ਰੈਰੀ ਮੈਰਾਥਨ 2024 ਦਾ ਆਗਾਜ਼ ਕੀਤਾ ਗਿਆ। 42 ਅਤੇ 10 ਕਿਲੋਮੀਟਰ ਦੀ ਮੈਰਾਥਨ ਦੌੜ ਵਿਚ ਹਿੱਸਾ ਲੈਣ ਲਈ ਦੇਸ਼ ਦੇ ਵੱਖ ਵੱਖ ਹਿੱਸਿਆਂ ਤੋਂ ਵੱਡੀ ਗਿਣਤੀ ਵਿਚ ਲੋਕ ਪਹੁੰਚੇ। BSF ਅਧਿਕਾਰੀ DG ਨਿਤਿਨ ਅਗਰਵਾਲ ਨੇ ਕਿਹਾ ਕਿ ਇਸ ਦਾ ਮੁੱਖ ਵਿਸ਼ਾ ਹੈਂਡ ਟੂ ਹੈਂਡ ਵਿਦ ਬਾਰਡਰ ਪਾਪੂਲੇਸ਼ਨ 2024 ਏ। ਉਨਾਂ ਕਿਹਾ ਕਿ ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਤੰਦਰੁਸਤ ਰੱਖਣ ਲਈ BSF ਵੱਲੋਂ ਇਹ ਉਪਰਾਲਾ ਕੀਤਾ ਗਿਆ ਏ। ਸਿੱਖਿਆ ਮੰਤਰਾਲੇ ਨੇ ਸਾਰੇ ਰਾਜਾਂ ਅਤੇ ਕੇਂਦਰ ਪ੍ਰਬੰਧਿਤ ਪ੍ਰਦੇਸ਼ਾਂ ਨੂੰ ਪੱਤਰ ਲਿਖ ਕੇ ਇਹ ਯਕੀਨੀ ਬਣਾਉਣ ਲਈ ਬੇਨਤੀ ਕੀਤੀ ਏ ਕਿ 2024-25 ਸੈਸ਼ਨ ਤੋਂ ਬਾਅਦ ਗ੍ਰੇਡ 1 ਵਿਚ ਦਾਖਲੇ ਦੀ ਉਮਰ 6+ ਸਾਲ ਏ। ਇਹ ਰਾਸ਼ਟਰੀ ਸਿੱਖਿਆ ਨੀਤੀ 2020 ਅਤੇ ਬੱਚਿਆਂ ਦੇ ਮੁਫ਼ਤ ਅਤੇ ਲਾਜ਼ਮੀ ਸਿੱਖਿਆ ਦੇ ਅਧਿਕਾਰ ਕਾਨੂੰਨ 2009 ਅਨੁਸਾਰ ਏ। ਅੰਮ੍ਰਿਤ ਭਾਰਤ ਸਟੇਸ਼ਨ ਯੋਜਨਾ ਦੇ ਹਿੱਸੇ ਵਜੋਂ ਭਾਰਤੀ ਰੇਲਵੇ ਉਪਭੋਗਤਾਵਾਂ ਲਈ ਵਿਸ਼ਵ ਪੱਧਰੀ ਸਹੂਲਤਾਂ ਪ੍ਰਦਾਨ ਕਰਨ ਲਈ ਸਾਬਰਮਤੀ ਰੇਲਵੇ ਸਟੇਸ਼ਨ ਦਾ ਮੁੜ ਵਿਕਾਸ ਕਰ ਰਿਹੈ। ਸਾਬਰਮਤੀ ਸਟੇਸ਼ਨ, ਜੋ ਕਿ ਗੁਜਰਾਤ ਵਿਚ ਸਥਿਤ ਏ ਅਤੇ ਪੱਛਮੀ ਰੇਲਵੇ ਜ਼ੋਨ ਦੇ ਅਧੀਨ ਆਉਂਦਾ ਏ, ਨੂੰ ਵੱਖ ਵੱਖ ਕਿਸਮਾਂ ਦੀਆਂ ਸਹੂਲਤਾਂ ਨਾਲ ਲੈਸ ਕੀਤਾ ਜਾ ਰਿਹੈ। ਕ੍ਰਿਕਟ ਵਿਚ ਭਾਰਤ ਨੇ ਰਾਂਚੀ ਦੇ JSCA ਇੰਟਰਨੈਸ਼ਨਲ ਸਟੇਡੀਅਮ ਕੰਪਲੈਕਸ ਵਿਚ ਚੌਥੇ ਟੈਸਟ ਵਿਚ 192 ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਇੰਗਲੈਂਡ ਦੇ ਖਿਲਾਫ਼ ਆਪਣੀ ਦੂਜੀ ਪਾਰੀ ਵਿਚ ਤੀਜੇ ਦਿਨ ਬਿਨਾਂ ਕਿਸੇ ਨੁਕਸਾਨ ਦੇ 40 ਦੌੜਾਂ ਬਣਾ ਲਈਆਂ ਸਨ। ਮਰਦਾਂ ਦੇ ਹਾਕੀ ਵਿਚ ਭਾਰਤ ਦਾ ਸਾਹਮਣਾ ਜੁੜੀਸ਼ਾ ਦੇ ਰਾਉਰਕੇਲਾ ਵਿਚ FIH ਹਾਕੀ ਪ੍ਰੋ ਲੀਗ ਮੁਕਾਬਲੇ ਵਿਚ ਆਇਰਲੈਂਡ ਨਾਲ ਹੋ ਰਿਹੈ। ਆਖਿਰ ਵਿਚ ਖਾਸ ਖਬਰਾਂ ਇਕ ਵਾਰ ਫੇਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੁਜਰਾਤ ਵਿਚ 5 ਏਮਜ਼ ਦਾ ਉਦਘਾਟਨ ਕੀਤਾ ਅਤੇ ਵੱਖ ਵੱਖ ਪ੍ਰੋਜੈਕਟਾਂ ਦਾ ਨੀਂਹ ਪੱਥਰ ਰਖਿਆ। ਇਸ ਮੌਕੇ ਉਨ੍ਹਾਂ ਨੇ ਸੰਗਰੂਰ ਵਿਖੇ PGI
MER ਤੇ 300 ਬਿਸਤਰਿਆਂ ਅਤੇ ਸੈਟੇਲਾਈਟ ਸੈਂਟਰ ਅਤੇ ਏਮਸ ਬਠਿੰਡਾ ਨੂੰ ਵਰਚੁਅਲ ਮਾਧਿਅਮ ਰਾਹੀਂ ਰਾਸ਼ਟਰ ਨੂੰ ਸਮਰਪਿਤ ਕੀਤਾ ਹੈ। ਉਨ੍ਹਾਂ ਨੇ ਫਿਰੋਜ਼ਪੁਰ ਵਿਖੇ 100 ਬਿਸਤਰਿਆਂ ਵਾਲੇ ਸੈਟੇਲਾਈਟ ਸੈਂਟਰ ਦਾ ਨੀਂਹ ਪੱਥਰ ਵੀ ਰੱਖਿਆ। ਆਪਣੇ ਮਨ ਕੀ ਬਾਤ ਪ੍ਰੋਗਰਾਮ ਵਿਚ ਪ੍ਰਧਾਨ ਮੰਤਰੀ ਨੇ ਨਾਰੀ ਸ਼ਕਤੀ ਦੀ ਸ਼ਲਾਘਾ ਕੀਤੀ ਹੈ। ਉਨ੍ਹਾਂ ਜੰਗਲੀ ਜੀਵਾਂ ਦੀ ਸੰਭਾਲ ਲਈ ਤਕਨੀਕੀ ਏਕੀਕਰਨ ਤੇ ਚਾਨਣਾ ਪਾਇਆ ਏ। ਇਸ ਦੇ ਨਾਲ ਹੀ ਆਕਾਸ਼ਵਾਣੀ ਜਲੰਧਰ ਤੋਂ ਖ਼ਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ।